सत श्री अकाल हालांकि दस दें कि पहला भी बहुत सारे मामले अजिहे सी, बहुत सारे लोग ठगी का शिकार हो रहे थे, बहुत सारिया अजिहिया कुड़िया हो जो इत्थे पंजाब दे विच बैठिया हुई ने ते विदेशां च जाके लाड़े जिहड़े सी मुकर जांदे सी। पहला मामले ये सामने आउंदे सन ते उस तो बाद हुण मामला होर ही होण लग गया। हुण मामले ये सामने आन लग गए ने कि मापियां तो मुंडे दे मापियां तो पहला व्याह करवा लैंदियां ने और उस तो बाद उत्थे जाके जिहड़ा मुकर जांदियां ने ते मापे इधर सहुरिआं दा पैसा खर्च करके विदेश कुड़ियां चलिया जांदियां ने और उत्थे जाके और ना तो अपने पति नूं बुलाउंदियां ने, इवन दैन कि उन्हां दा मोबाइल तक ब्लॉक किया जाता है और इस तो बाद रिश्ता उत्थे खत्म कर दिंदियां ने। लखां रुपए लैके जिहड़ी विदेश उडारी मारकियां कुड़ियां दे कई मामले जिहड़े सामने आए ने। हालांकि यह कोई बहुता नवा मामला सामने नहीं आया, इस तो पहला भी बहुत सारे कुड़ियां ने जो अज भी NRI लाड़ियां दी ठगी का शिकार हुंदियां ने और अज भी वह कुड़ियां अपने बच्चे लैके इत्थे बैठियां हुई ने, कोई विदेश तक नहीं गया। पर इस दौरान एक होर मामला जो सामने आता है, हुण कुड़ियां ने यही जिहड़ा सी चक्कर फड़िया होया क्योंकि कुड़ियां दे वल्लों भी इत्थे आइलैट्स की जाती है, मापे चंगा रिश्ता रब के अपने पुत नूं व्याह दिंदे ने और उत्थे जाके कुड़ियां मुकर जांदियां ने। अजिहा हुण मामला एक सामने आया माछीवाड़े दे नेड़ले पिंड पंजेटा विखे जिथे संदीप नाम की लड़की ने एक होर नौजवान धोखा दिता जिसके 24 लाख रुपया ला के इस नौजवान ने अपनी पत्नी नूं विदेश भेजा सी, पर विदेश जाके वो लड़की उत्थे मुकर गई है। 24 लाख लैके जड़ी है उसने ना तो कोई बात पूछी है, कनेडा जाके सैट हो रही है और उस तो बाद उसके पति के नाल गलबात करनी बंद कर दी है, जिस तो बाद पति इन्ना परेशान होया डिप्रैशन च जला गया, उसने आत्महत्या की कोशिश कर ली है पर फिलहाल वो बचा उसका हो गया, उसकी जान बच गई है। पूरा मामला एक बार पूरी तरह जानकारी दे दें कि किस तरह किवें होया। हालांकि दस दें कि माछीवाड़ा का नेड़ला पिंड है पंजेटा जिथों का नौजवान है सुखविंदर सिंह, उसने अपनी हड्डबीती सुनाई है, उसने अपनी पत्नी से दोष लगाया कि उसके मापिया ने 24 लाख रुपए खर्चा लगा के संदीप नूं जिहड़ा सी विदेश भेजा सी, आइल्स कीती हुई होण करके उसने व्याह करवा लिया सी कि चलो कनेडा यह चले जाएगी और उस तो बाद असी भी सैट हो जावांगे, कनेडा भेजन ते पढ़ाई का खर्चा जिहड़ा सारा परिवार करेगा, व्याह तो बाद लड़की जाके आप उसके जिहड़े आ पुत्र नूं अपने पति नूं जिहड़ा बुला लेगी। पर उस तो बाद की हुंदा है 5 फरवरी 2020 नूं जिहड़ा व्याह हो जाता है, उस तो बाद उसका जिहड़ा पिता है लड़के का पिता दे वल्लों एक प्लाट वेचा जाता है, वड्डी भैन दे व्याह लई जो बैंक च पैसे रखे सी वह भी 9 दी जिहड़ी फीस सी कॉलेज फीस होण करके टिकट फीस होण करके होर कागजां ते जिहड़ी कारवाई करके जिहड़े जिन्ने पैसे सी उत्थे लगा दित्ते जांदे ने। टोटल जिहड़ा 24 लाख रुपया खर्च हुंदा सुखविंदर सिंह दे अनुसार, उसकी पत्नी जिहड़ी आ 7 महीने उसके घर विच नाल रहिंदी है, सब कुछ ठीक ठाक चलता, सब कुछ वधिया रहिंदा, रिश्ता बहुत सोहना सी, जिंदगी सोहनी गुजर रही सी। पर अगस्त महीने दे विच संदीप जिहड़ी है वह विदेश चली जाती है और ठीक 10 दिन बाद ही अपने तेवर जिहड़े दिखाती हुई नज़र आती है, जिस तो बाद सुखविंदर ने यह भी दस्या है कि उसकी पत्नी 4 लाख रुपए होर मांग कर लग गई सी पर उसने मना कर दिता, पर इस दौरान उसकी पत्नी ने कनेडा दे विच जाके उस नाल गल करनी बंद कर दिती है, उसका नंबर तक जिहड़ा ब्लॉक कर दिता है। इस दे नाल संदीप का यह भी कहना है, सुखविंदर का यह भी कहना है कि वह लगातार डिप्रैशन च जा रहा सी क्योंकि उसने बहुत सारे जिहड़े पैसे से हथों गवा ले सी और इज्जत जिहड़ी वक्री लोगों दे विच गवाई है वह वक्री सी, जिस करके उसने आत्महत्या की कोशिश की पर उसका बचाव हो गया। इस नाल होर की कुछ कहना है सुखविंदर का, हालांकि उन्होंने मांग की है कि लड़की नूं डिपोर्ट किया जाए, पंजाब पुलिस उसके खिलाफ जिहड़ा धोखाधड़ी का मामला दर्ज करे क्योंकि परिवारों के नाल बहुत सारे मामले जिहे सामने आए हैं। सब तो पहला असी बरनाला के जिहड़े इस नौजवान की गल करदे आ, जो नौजवान ने आत्महत्या की सी और उस तो बाद ही जिहड़ा आ बहुत सारे केस जिहड़े हुण सामने आने शुरू हो गए ने, लगातार मामले सामने आ रहे हैं कि जिहड़ियां कुड़ियां दे वल्लों नित दिन धोखाधड़ी की जा रही है। पहला यही कुड़ियां सन जिहड़ियां NRI लाड़ियां का शिकार हुंदियां सी ते हुण लाड़े जिहड़े मुंडे इत्थे रोंदे रह जांदे ने ते कुड़ियां विदेश जाके मुकरदियां होईयां नज़र आ रहीयां ने। आओ एक बार तुहानू दिखा दिंदे आ तस्वीरां वी ते नाल दी नाल सुखविंदर दा बयान वी सुणा दिंदे आ।
ਮਹਿੰਦਰ ਸਿੰਘ ਹੈ ਜੀ, ਪਿੰਡ ਮੇਰਾ ਪੰਜੇਟਾ ਵਾ। ਮੇਰਾ ਵਿਆਹ ਜੀ 5 ਫਰਵਰੀ 2020 ਨੂੰ ਹੋਇਆ ਸੀਗਾ ਜੀ। ਮੇਰਾ ਵਿਆਹ ਸਾਡੀ ਮੈਰਿਜ ਆਪਣੇ ਵਿਚੋਲੇ ਥਰੂ ਹੋਈ ਸੀਗੀ ਜੀ। ਅਤੇ ਗੱਲਬਾਤ ਕਰਦੇ ਸਾਨੂੰ ਪਤਾ ਲੱਗਿਆ ਵੀ ਉਹਦੇ ਆਇਲਸ ਬੈਡ ਆਏ ਸੀਗੇ ਜੀ। ਅਤੇ ਉਸ ਤੋਂ ਬਾਅਦ 'ਚ ਅਸੀਂ ਉਹਨਾਂ ਗੱਲ ਕੀਤੀ, ਸਾਡਾ ਜਿਹੜਾ ਜੀ ਪਹਿਲਾਂ ਦੇਖਦੇ ਗਏ ਕਿੱਥੇ ਆਪਣੇ ਸਾਹਮਣੇ ਵਾਲਾ ਗੁਰਦੁਆਰਾ ਸਾਹਿਬ ਜੀ ਆਉਣਾ 22 ਦਸੰਬਰ ਨੂੰ। ਉਸ ਤੋਂ ਬਾਅਦ 'ਚ ਸਾਡੀ ਇੰਗੇਜਮੈਂਟ ਹੋਈ 29 ਦਸੰਬਰ ਨੂੰ ਸ਼ੰਕੂ ਰੈਸਟੋਰੈਂਟ ਆਪਣੇ ਘੁਆੜੇ 'ਚ ਜੀ। ਅਤੇ ਉਸ ਤੋਂ ਬਾਅਦ 'ਚ ਅਸੀਂ ਚਲੋ ਉਹਨਾਂ ਨੇ ਟਾਈਮ ਪਾ ਲਿਆ, ਉਹ ਕਹਿੰਦੇ ਵੀ ਵਿਆਹ ਜਲਦੀ ਕਰਨਾ ਵਾ ਅਤੇ ਫੈਨ ਲਾਉਣੀ ਹੈ ਨਾ। ਅਤੇ ਸਾਡੀ ਫਿਰ ਮੈਰਿਜ ਹੋਈ ਆਪਣੇ ਸਮਰਾਲੇ ਹੋਈ ਜੀ ਆਪਣੇ 5 ਫਰਵਰੀ ਨੂੰ। ਅਤੇ ਉਹ ਵੀ ਸਿੰਘੂ ਪੈਲਸ ਸੀਗਾ ਜੀ, ਰੈਸਟੋਰੈਂਟ ਸੀਗਾ ਜੀ ਛੋਟਾ ਆਪਣਾ ਜਿਹੜਾ। ਉਸ ਤੋਂ ਬਾਅਦ ਜੀ ਅਸੀਂ ਉਹ ਮਤਲਬ ਵੀ ਵਿਆਹ ਤੋਂ ਬਾਅਦ ਫੈਲ ਲਾਈ ਜੀ। ਅਤੇ ਫੈਲ ਲਾਈ ਜਿਹੜੀ ਅੱਧੀ ਫੀਸ ਤਾਂ ਜੀ ਇਹਦੀ, ਉਹਦੀ ਪਹਿਲਾਂ ਜੀ ਮਤਲਬ ਵੀ ਪਹਿਲਾਂ ਹੀ ਭਰਤੀ ਸੀਗੀ ਵਿਆਹ ਤੋਂ ਪਹਿਲਾਂ ਹੀ। ਅਤੇ ਕੁਛ ਉਹਦੇ ਪਹਿਲਾਂ ਫੁੱਫੜੇ ਭਰੇ ਸੀਗੇ ਪੈਸੇ, ਫੀਸ ਸਾਡੇ ਕੋਲ ਹੋਏ ਨਹੀਂ ਸੀਗੇ ਹੱਲ, ਅਤੇ ਅਸੀਂ ਉਹਦੇ ਵਾਪਸ ਕਰਤੀ ਕੁਛ ਅਕਾਊਂਟ 'ਚ ਪਾ ਦਿੱਤੇ, ਕੁਛ ਉਹਦੇ ਕੈਸ਼ ਦਿੱਤਾ ਉਹਦੇ ਡੈਡੀ ਨੂੰ ਜੀ। ਉਹਦੇ ਅਕਾਊਂਟ 'ਚ ਕਿੰਨੇ ਰੁਪਏ ਪਾਏ ਜੀ? ਉਹਦੇ ਅਕਾਊਂਟ 'ਚ ਫੁੱਫੜ ਜੀ ਦੇ ਅਕਾਊਂਟ 'ਚ ਮੈਂ 1.5 ਲੱਖ ਰੁਪਏ ਪਾਇਆ ਜੀ। ਅਤੇ ਜਿਹੜੀ ਮੇਰੀ ਵਾਈਫ ਆ ਉਹਦੇ ਅਕਾਊਂਟ 'ਚ 6 ਲੱਖ ਰੁਪਏ ਪਾਏ, ਮੇਰੀ ਸਿਸਟਰ ਦੇ ਖਾਤੇ 'ਚੋਂ ਜੀ, ਪਵਨਜੋਤ ਕੌਰ ਦੇ ਖਾਤੇ 'ਚੋਂ। ਅਤੇ 1 ਲੱਖ ਰੁਪਇਆ ਇਹਦੇ ਮੇਰੇ ਸਹੁਰਾ ਸਾਹਿਬ ਨੂੰ ਦਿੱਤਾ ਜੀ, ਉਹ ਵੀ ਉਹਦੇ ਖਾਤੇ 'ਚ ਪਾਇਆ, ਮੇਰੇ ਸਿਸਟਰ ਦੇ ਖਾਤੇ 'ਚੋਂ, ਉਹ ਵਿਆਹ ਤੋਂ ਪਹਿਲਾਂ ਲੈ ਗਏ ਸੀਗੇ। ਕਿੰਨੇ ਦਿਨ ਬਾਅਦ ਉਹਨੇ ਗੱਲ ਕਰਨੀ ਬੰਦ ਕਰਤੀ? ਮੇਰੇ ਨਾਲ ਜੀ ਉਹਨੇ ਮੰਨ ਲਾ ਵੀ 7-8 ਦਿਨ ਗੱਲ ਕੀਤੀ, ਹੱਦ 10 ਦਿਨ ਜੀ। ਤੁਸੀਂ ਕਾਰਨ ਨਹੀਂ ਪੁੱਛਿਆ ਗੱਲ ਬੰਦ ਕਿਉਂ ਕੀਤੀ? ਕਾਰਨ ਇਹ ਹੋਇਆ ਜੀ, ਜਦੋਂ ਉਹ ਬਾਹਰ ਭੇਜਤੀ ਸੀਗੀ, ਉਹਦੀ ਸਿਸਟਰ ਨੇ ਉਹਨੂੰ ਲੈ ਕੇ ਜਾਣਾ ਸੀਗਾ ਜੀ ਉੱਥੋਂ। ਅਤੇ ਉਸ ਤੋਂ ਬਾਅਦ 'ਚ ਅਸੀਂ ਉਹਨੇ ਰਸਤੇ ਜਾ ਕੇ ਮਤਲਬ ਮੁਰਥਲ ਚਲੇ ਗਏ ਜੀ। ਉਹਨੇ ਜਵਾਬ ਦਿੱਤਾ ਕਹਿੰਦੇ ਵੀ ਇੱਥੇ ਕੋਵਿਡ ਚੱਲਦਾ ਵਾ, ਮੈਂ ਤੈਨੂੰ ਰੱਖ ਨਹੀਂ ਸਕਦੀ, ਵੀ ਤੂੰ ਆਪਣਾ ਵੀ ਹੋਟਲ 'ਚ ਰਹਿਣਾ ਪੈਣਾ। ਚਲੋ ਇੱਥੇ ਹਾਲ ਹੀਲਾ ਕੀਤਾ ਤਾਂ ਭਵਾ ਦੀ ਫੈਮਿਲੀ ਸੀਗੀ, ਮੁੰਡਾ ਸੀਗਾ, ਅਤੇ ਉਹਦੇ ਕੋਲ ਅਸੀਂ ਭੇਜਤੀ ਜੀ। ਭੇਜੀ ਉਸ ਤੋਂ ਬਾਅਦ 'ਚ ਉਹਨੇ ਕੀ ਕੀਤਾ, ਉੱਥੇ ਹੁਣੇ ਵੀ 10 ਕੁ ਦਿਨ ਉੱਥੇ ਜਦ ਪਹੁੰਚ ਗਈ ਉਹਨੇ ਸਾਂਭ ਲਈ, ਅਸੀਂ ਉਹਦਾ ਧੰਨਵਾਦ ਕਰਨ ਚਲੇ ਗਏ ਉਹਦੇ ਘਰ ਮੁੰਡੇ ਘਰਦਿਆਂ ਦਾ, ਵੀ ਤੂੰ ਸਾਡੀ ਅਮਾਨਤ ਸਾਂਭ ਲਈ। ਜਦੋਂ ਵਾਪਸ ਆਏ ਤਾਂ ਉਹਨੇ ਇਹਦੇ ਡੈਡੀ ਨੇ ਸਾਨੂੰ ਪੈਸਿਆਂ ਦੀ ਮੰਗ ਕੀਤੀ, ਕਹਿੰਦੇ ਵੀ ਪੈਸੇ 2-4 ਲੱਖ ਰੁਪਈਆ ਸਾਨੂੰ। ਅਸੀਂ ਕਿਹਾ ਵੀ ਕਾਹਦਾ 4 ਲੱਖ ਰੁਪਈਆ? ਵੀ ਉਹ ਕਹਿੰਦੇ ਵੀ ਅਸੀਂ ਅੱਜ 'ਚ ਆਹ ਲੱਗੇ ਪੈਸੇ ਸਾਡੇ, ਆਹ ਬਿਜਲੀ ਅਸੀਂ, ਕੋਈ ਗੱਲ ਨਹੀਂ ਵੀ ਆਪਾਂ ਬਾਅਦ 'ਚ ਬਹਿ ਕੇ ਆਪਣਾ ਹਿਸਾਬ ਕਿਤਾਬ ਕਰ ਲਵਾਂਗੇ, ਵੀ ਕੋਈ ਨਹੀਂ ਹੁਣ ਤਾਂ ਆਪਣੇ ਕੋਲ ਪੈਸੇ ਹਜੇ ਹੈ ਨਹੀਂ ਗੇ। ਅਤੇ ਉਹ ਕਹਿੰਦੇ ਵੀ ਨਹੀਂ ਚਲੋ ਵੀ ਸਾਨੂੰ ਚਾਹੀਦੇ ਆ ਪੈਸੇ ਤਾਂ ਦੇਣੇ ਆ। ਅਤੇ ਉਹ ਦੂਏ ਤੀਏ ਦਿਨ ਰੋਜ਼ ਫੋਨ ਆਈ ਜਾ ਵੀ। ਅਤੇ ਮੈਂ ਉਹਦੇ ਨਾਲ ਵੀ ਚਲੋ ਕਿਹਾ, ਮੈਂ ਕਿਹਾ ਮੇਰੇ ਕੋਲ ਜੇ ਸਾਡੇ ਕੋਲ ਪੈਸੇ ਹੈ ਨਹੀਂ ਗੇ। ਅਤੇ ਫਿਰ ਮੈਂ ਆਪਣੀ ਵਾਈਫ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੇਰੇ ਵੀ ਫਾਦਰ ਸਾਹਿਬ ਵੀ ਮੇਰੇ ਤੋਂ ਪੈਸੇ ਮੰਗਦੇ ਨੇ 4 ਲੱਖ ਰੁਪਈਆ, ਵੀ ਆਪਾਂ ਉਹ ਕਹਿੰਦੇ ਵੀ ਤੂੰ ਦੇ ਉਹਨਾਂ ਨੂੰ ਪੈਸੇ। ਮੈਂ ਕਿਹਾ ਵੀ ਆਪਣੇ ਕੋਲ ਇੱਥੇ ਕਿੰਨੇ ਪੈਸੇ, 4 ਲੱਖ ਰੁਪਏ ਕਿੱਥੋਂ ਆਏ ਆ? ਵੀ ਆਪਾਂ ਤੈਨੂੰ ਇੱਥੇ ਤੇ ਇੰਨੇ ਪੈਸੇ ਲਾਏ ਨੇ, ਤੈਨੂੰ ਤੋੜ ਲੱਗੇ, ਵੀ ਤੇਰੀ ਫੀਸ ਭਰੀ, ਤੈਨੂੰ ਲੈਪਟੋਪ ਲੈ ਕੇ ਦਿੱਤਾ, ਤੈਨੂੰ ਕੱਪੜੇ ਸ਼ੋਪਿੰਗ ਕਰਵਾਈ ਤੇਰੇ, ਹੈ ਨਾ, ਤੈਨੂੰ ਆਈਫੋਨ ਲੈ ਕੇ ਦਿੱਤਾ, ਵੀ ਤੇਰੇ ਕੋਲ $50,000 ਦਿੱਤੇ ਤੈਨੂੰ, ਹੈ ਨਾ, ਵੀ 3-4 ਲੱਖ ਰੁਪਏ ਤੇ ਖਰਚਾ ਆ ਗਿਆ, ਵੀ ਹੁਣ ਆਪਾਂ ਕਿੱਥੇ ਵੀ ਆਪਾਂ ਮੀਡੀਆ ਚਲਾ ਜਾਵਾਂ, ਮੀਡੀਆ ਦਾ ਬਲੌਗ ਕਰਦੇ ਹਾਂ। ਅਤੇ ਉਹ ਕਹਿੰਦੇ ਨਹੀਂ ਤੂੰ ਉਹਨੂੰ ਦੇ, ਉਹਦਾ ਗੱਲ ਕਰ। ਅਤੇ 1-2 ਦਿਨ ਇੱਕ ਚੱਲਦਾ ਰਿਹਾ, ਅਤੇ ਮੇਰੇ ਨਾਲ ਝਗੜਾ ਉਹ ਵੱਧ ਘੱਟ ਬੋਲੀ ਗਈ ਜੀ, ਮੈਨੂੰ ਗਲਤ ਮਲਤ ਬੋਲੀ ਗਈ ਨਾ, ਕਹਿੰਦੀ ਮੈਨੂੰ ਫੋਨ ਨਾ ਕਰੀ, ਨਾ ਮੈਂ ਤੈਨੂੰ ਸੱਦਣਾ ਤੂੰ ਪਹਿਲਾਂ ਪੈਸੇ ਦੇ। ਅਤੇ ਮੈਂ ਕਿਹਾ ਜੀ ਵੀ ਚੱਲ ਕੋਈ ਨਹੀਂ, ਵੀ ਬਾਅਦ 'ਚ ਕਰ ਲਾਂਗੇ ਹੱਲ, ਤੂੰ ਐਕਟ ਕਦੇ ਕਰਦੀ ਹੈ, ਵੀ ਪੈਸੇ ਤਾਂ ਬਾਅਦ ਦੀ ਗੱਲ ਆ, ਹੈ ਨਾ, ਵੀ ਤੂੰ ਮੇਰੇ ਨਾਲ ਜਿਹੜੀ ਲਾਈਫ ਕੱਟਣੀ ਵੀ ਉਹ ਤਾਂ ਗੱਲ ਕਰ ਤੂੰ, ਵੀ ਆਪਣਾ ਵਿਆਹ ਹੋਇਆ ਤੂੰ ਇੱਦਾਂ ਕਦੇ ਗੱਲਾਂ ਕਰਦੀ ਹੈ ਵੀ। ਕਹਿੰਦੇ ਨਹੀਂ, ਫਿਰ ਵਿੱਚ ਵਾਲੇ ਬੰਦੇ ਉਂਗਲੀਆਂ ਲਾਉਣ ਲੱਗੇ, ਉਹਦੇ ਰਿਸ਼ਤੇਦਾਰ ਤੂੰ ਐਂ ਕਰ, ਉਹ ਕਰ। ਕੌਣ ਨੇ ਬੰਦੇ ਉਹ? ਉਹਦੇ ਜੀ ਆਪਣੇ ਨਾਨਕੇ ਨਹੀਂ, ਮਤੇ ਜੀ ਨਾਨਕੇ, ਮਤਲਬ ਪਹਿਲੇ ਵਿਆਹ ਦੀ ਕੁੜੀ ਆ ਜੀ ਇਹ, ਮੇਰੇ ਸਹੁਰੇ ਦੇ, ਇਹਦੇ ਮੇਰੇ ਸਹੁਰੇ ਦਾ ਦੂਜਾ ਵਿਆਹ ਹੋਇਆ ਜੀ। ਉਹ ਇਹਨੂੰ ਕਹਿਣ ਲੱਗ ਗਿਆ ਵੀ ਤੂੰ ਐਂ ਨਾ ਕਰ, ਐਂ ਫਲਾਨਾ ਕਰ। ਅਤੇ ਉਹਨਾਂ ਦੇ ਇਹ ਵੀ ਗੱਲਾਂ ਕਰਦੇ ਹੁੰਦੇ ਸੀਗੇ, ਮੇਰੀ ਵਾਈਫ ਮੈਨੂੰ ਦੱਸਦੀ ਹੁੰਦੀ ਸੀ, ਕਹਿੰਦੀ ਵੀ ਜੇ ਵੀ ਤੂੰ ਪ੍ਰੈਗਨੈਂਟ ਵੀ ਹੋ ਗਈ ਹੈ ਨਾ ਤਾਂ ਅਬੋਰਸ਼ਨ ਕਰਵਾ ਦੀ, ਬੱਚਾ ਨਾ ਰੱਖੀ ਨਾਲ। ਇਹ ਇਹਦੀ ਸਗੀ ਮਤੇਈ ਮਾਸੀ ਨੇ ਇਹ ਗੱਲਾਂ ਕਹੀਆਂ ਨੇ ਇਹਨੂੰ ਵੀ। ਮਾਸੀ ਪਹਾੜੂ ਵਾਲਾ ਪਿੰਡ ਆ ਜੀ ਇਹਦਾ ਜੀ, ਪਹਾੜੂ ਵਾਲਾ ਪਿੰਡ ਆ ਜੀ, ਉਹ ਆਪਣੇ ਸਹੁਰੇ ਘਰੇ ਰਹਿੰਦੀ ਹੈ, ਅਸਲ ਮੇਨ ਵਿਆਹੀ ਉਹ ਧਨਾਸ ਹੋਈ ਹੈ। ਪਤਾ ਲੱਗਿਆ ਜੀ ਤੁਸੀਂ ਸੁਸਾਈਡ ਵੀ ਕਰਨ ਲੱਗੇ ਸੀ, ਇਹੋ ਜਿਹਾ ਐਡੀ ਕੀ ਰੀਜ਼ਨ ਆ ਗਿਆ, ਕੀ ਕਰਨ ਸੀਗਾ, ਕੀ ਕਾਰਨ ਹੋ ਗਿਆ? ਸੁਸਾਈਡ ਆਏ ਜੀ, ਉਹਨੂੰ ਕਹਿਣ ਲੱਗੀ ਵੀ ਮੇਰਾ ਤੇਰੇ ਮੈਂ ਤੈਨੂੰ ਸੱਦਣਾ ਨਹੀਂ ਹੈਗਾ, ਵੀ ਨਾ ਮੈਂ ਤੇਰੇ ਨਾਲ ਗੱਲ ਕਰ, ਮੈਨੂੰ ਫੋਨ ਨਾ ਕਰੀ, ਹੈ ਨਾ। ਮੈਂ ਕਿਹਾ ਵੀ ਤੂੰ ਦੱਸਤਾ ਕੀ ਗੱਲ ਹੋਈ ਆ? ਕਹਿੰਦੀ ਬਸ ਮੈਨੂੰ ਫੋਨ ਨਾ ਕਰੀ, ਵੀ ਤੂੰ ਮੈਨੂੰ ਤੰਗ ਕਰ ਲਿਆ, ਹੈ ਨਾ। ਅਤੇ ਮੈਂ ਫਿਰ ਦੋਨਾਂ ਪਾਸੇ ਚਲੇ ਗਿਆ, ਮੈਂ ਤਾਂ ਪੈਸੇ ਵੀ ਗਵਾ ਲਏ, ਅਤੇ ਉਸ ਤੋਂ ਬਾਅਦ 'ਚ ਮੈਂ ਵਾਈਫ ਪਾਸੇ ਵੀ ਚਲੇ ਗਿਆ, ਮੈਂ ਜਮੀ ਮੇਰਾ ਜਿਹੜੀ ਡਿਪਰੈਸ਼ਨ 'ਚ ਆ ਗਿਆ ਸੀਗਾ ਜੀ ਮੈਂ। ਅਤੇ ਮੈਂ ਕਿਹਾ ਵੀ ਚੱਲ ਮੈਂ ਸੁਸਾਈਡ ਕਰ ਲਏ, ਅਤੇ ਮੈਨੂੰ ਲੜਨ ਲੱਗੀ ਸੀਗੀ, ਅਤੇ ਜਿੱਥੇ ਮੈਂ ਸੁਸਾਈਡ ਕਰਨ ਲੱਗਿਆ ਸੀ। ਬੜਾ ਬ੍ਰਦਰ ਆ ਜੀ ਸੁਖਮਿੰਦਰ, ਜਿਵੇਂ ਕਿ ਹੁਣ ਆਪਾਂ ਨਿਊਜ਼ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਫੈਲਿਆ ਹੋਇਆ ਵਾ ਵੀ ਲਵਪ੍ਰੀਤ ਸਿੰਘ ਲਾਟੀ ਆ ਜਿਹੜਾ,
उन्हें सुसाइड कर लिया। ये सुसाइड जिहड़ा हुण ओह पीरे ने कीता वा ओह अज तों 10 महीने पहला साडे घर विच वापर जाणा सी। ये परमात्मा की मेहर सीगी जो साडा ब्रदर साडे नाल आ साडे विच आ। सानू सिर्फ कनेडा सरकार तो इंसाफ चाहिए भी वह कुड़ी जल्द तो जल्द रिपोर्ट किया जाए। मेरे माता पिता को 4.5 किले जमीन दे सीगे ते वह भी मेरे माता पिता ने उहदा कर्जा लाने लई असी 5 लाख रुपया भी किसी तो कर्ज फड़िया सी उहदा बाहर भेजण लई वह जमीन भी असी बेच दित्ती आ। ते मेरी बड़ी भैण ते मैं आ मेरी मैरिज वास्ते भी ते मेरे घरदिआं ने यह कुछ किया वा ते सानू सारा कुछ सफल लुट के लै गई ते सानू इंसाफ चाहिए वा। गल तो ये है बेटे का कोई यार दोस्त थी जी तो बेटे को कहना भी मैं चलो रिश्ता करावा जी तो चलो बेटा कहना मेरा भी रिश्ता करा दो। चलो जी वह रिश्ते की गल चल पी चली तक रिश्ते की अपने अभी गुरद्वारा साहब गुड्डी कुड़ी देखी बहु नौ अपनी सानेवाल तो सानेवाल देख के चलो जी सा गलबात फिट होगी। तो उदो बाद जी अपने दूजे महीने की 5 तरीक में ब्याह करता जी तो पहला मंगला कर उदो बाद चलो ब्याह हो गया जी अपने दूजे महीने से अपने 8वें महीने के कुड़ी का बैंड आए थे बैंड करके जी ब्याह करे अपने उदो बाद जी कुड़ी अपनी बाहर नौ भेजती 8वें महीने की 27 तरीक बीच कनेडा भेजी जी कैलगरी की कुड़ी है कि पिंडी सी माड़े वाले थी जी माड़े वाले ਕਿੱਥੇ ਕਾ ਜੀ ਮਾੜੇ ਵਾਲੇ ਪਿੰਡ ਕਿੱਥੇ ਕਾ ਹੈ ਮਾੜੇ ਵਾਲੇ ਜੀ ਜੂਰ ਕੋਲੀ ਜੂਰ ਘੁਮਾਰੇ ਕੋਲੀ ਤੇ ਉਸ ਤੋਂ ਬਾਅਦ ਜੀ ਚੱਲ ਆਪਣਾ ਵਧੀਆ ਸਾਡੇ ਨਾਲ ਬਾਹਰ ਕਨੇਡਾ ਭੇਜੀ 27 ਤਰੀਕ ਨੂੰ 8ਵੇਂ ਮਹੀਨੇ ਦੀ ਤੇ 9ਵੇਂ ਮਹੀਨੇ ਦੀ 5-6 ਤਰੀਕ ਨੂੰ ਜਾ ਕੇ ਬੇਟੇ ਦੇ ਨਾਲ ਕੋਈ ਕਹਿੰਦੀ 5-4 ਦਿਨ ਬਾਅਦ ਕੋਈ ਗੱਲਬਾਤ ਹੋਈ ਉਹਨਾਂ ਦੀ ਗੱਲਬਾਤ ਹੋਈ ਸਾਨੂੰ ਨਹੀਂ ਕੁਛ ਪਤਾ ਇਹਦੇ ਵਿੱਚ ਗੱਲਬਾਤ ਦੇ ਕੀ ਹੋਇਆ। ਉਸ ਤੋਂ ਬਾਅਦ ਜੀ ਇਹਨਾਂ ਨੇ ਉਹਨੇ ਕੁੜੀ ਨੇ ਬਲੌਕ ਕਰਤਾ ਜੀ ਮੁੰਡਾ ਮੁੰਡੇ ਦਾ ਬਲੌਕ ਕਰਨ ਤੋਂ ਬਾਅਦ ਹੁਣ ਅੱਜ ਤੱਕ ਵੀ ਨਹੀਂ ਅਸੀਂ ਬਹੁਤ ਪੰਚਾਇਤਾਂ ਕਰੀਆਂ ਬਹੁਤ ਜਿਹੜੇ ਵਿਚੋਲਿਆਂ ਨੇ ਰਿਸ਼ਤਾ ਕਰਾਇਆ ਸੀਗਾ ਜੀ ਤੁਸੀਂ ਉਹਦੇ ਨਾਲ ਗੱਲ ਕੀਤੀ ਆ ਕੋਈ ਬਹੁਤ ਕਰੀਆਂ ਜੀ ਗੱਲਾਂ ਕੀ ਕਹਿੰਦੇ ਜੀ ਉਹ ਕੀ ਕਹਿ ਰਿਹਾ ਉਹ ਹੁਣ ਉਹ ਕੋਈ ਗੱਲ ਨਹੀਂ ਕਹਿੰਦੇ ਜੀ ਮੰਨਦੇ ਨਹੀਂ ਐਂ ਕਹਿੰਦੇ ਜੀ। ਕਿੰਨੇ ਪੈਸੇ ਲੱਗ ਗਏ ਸੀ ਤੁਹਾਡੇ ਨਾਲ ਪੈਸੇ ਜੀ 24 ਲੱਖ ਰੁਪਇਆ ਸਾਡਾ ਲੱਗ ਗਿਆ ਹੁਣ ਕੀ ਮੰਗ ਕਰਦੇ ਹੁਣ ਅਸੀਂ ਮੰਗ ਕਰਦੇ ਹਾਂ ਵੀ ਕੁੜੀ ਡਿਪੋਰਟ ਹੋਵੇ। 24 ਲੱਖ ਰੁਪਇਆ ਤੁਸੀਂ ਇਕੱਠਾ ਦਿੱਤਾ ਜੀ ਕਿਵੇਂ ਦਿੱਤਾ ਜੀ ਕੌਣ ਦੇ ਦਿੱਤਾ ਉਹ ਵਿਆਹ ਦੇ ਖਰਚਾ ਉਸ ਵਿਆਹ ਦੇ ਖਰਚਾ ਕਿੰਨੇ ਉਹਦੇ ਅਕਾਊਂਟ 'ਚ ਕਿੰਨੇ ਪਵਾਏ ਸੀਗੇ ਜੀ ਉਹਦੇ 13-14 ਲੱਖ ਰੁਪਇਆ ਪਾਏ ਤੁਹਾਡੇ ਕੋਲੋਂ ਕਿੱਥੋਂ ਆਈ ਜੀ ਰੁਪਈਏ 24 ਲੱਖ ਰੁਪਏ ਕੋਲ ਜੀ ਪਲਾਟ ਵਿੱਚ ਅਧਿਕਾ ਕੁਛ ਮੈਂ ਜੌਬ ਕਰਦਾ ਸਰਕਾਰੀ ਕਿਸ ਮਹਿਕਮੇ 'ਚ ਕਰ ਕਿਸ ਮਹਿਕਮੇ 'ਚ ਕਰਦੇ ਹੋ ਜੀ ਆਪਰੇਸ਼ਨ ਦੇ ਵਿੱਚ ਨਾ ਲੱਗ ਲੱਗ ਵੱਡੇ ਵਿੱਚ ਕਰਦੇ ਜੋ ਪਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਜੀ ਬਸ ਅਸੀਂ ਇਹੀ ਚਾਹੁੰਦੇ ਵੀ ਹੁਣ ਕੁੜੀ ਡਿਪੋਰਟ ਹੋਵੇ ਤੇ ਉਹ ਵੀਰ ਦਾ ਹੋਇਆ ਕੁਛ ਉਹਨਾਂ ਨੇ ਕੁੜੀ ਦੇ ਪਰਿਵਾਰ ਨੇ ਕੁਛ ਤੁਹਾਡੇ ਨਾਲ ਸੰਪਰਕ ਕਰਨਾ ਚਾਹਿਆ ਜਾਂ ਤੁਸੀਂ ਉਹਨਾਂ ਨਾਲ ਕੁਛ ਕਰਨਾ ਅਸੀਂ ਬਹੁਤ ਕਰਿਆ ਜੀ ਉਹਨਾਂ ਨੇ ਕੋਈ ਨਹੀਂ ਸਾਡੀ ਮੰਨੀ ਹੈਗੀ ਅਸੀਂ ਬਹੁਤ ਪ੍ਰੋਜੈਕਟ ਇਕੱਠੀ ਕਰੀਆਂ ਅਸੀਂ ਪੁਲਿਸ ਰਿਪੋਰਟ ਵੀ ਕਰੀ ਆ ਪੁਲਿਸ ਰਿਪੋਰਟ ਨੇ ਵੀ ਸਾਡੀ ਕੋਈ ਸਾਡੀ ਮੰਨ ਮੈਂ ਉਹ ਨਹੀਂ ਕਰੀ ਕਿਸ ਥਾਣੇ ਦੇ ਵਿੱਚ ਤੁਸੀਂ ਰਿਪੋਰਟ ਲਿਖਾਈ ਹੈ ਜੀ ਐਨਆਰਆਈ ਥਾਣੇ ਲੁਧਿਆਣਾ ਜੀ ਆਨਲਾਈਨ ਪਾਈ ਸੀ ਪਹਿਲਾਂ ਚੰਡੀਗੜ੍ਹ ਤੋਂ ਵੀ ਇੱਥੇ ਆਈ ਸੀ ਆਪਣੇ ਐਨਆਰਆਈ ਥਾਣੇ ਲੁਧਿਆਣੇ ਜਮਾਲਪੁਰ ਉਸ ਤੋਂ ਬਾਅਦ ਕੋਈ ਸਾਡੀ